वासफ अली चौधरी मेंबर पंजाब बार कौंसल की रिक्वेस्ट करना है कि वासफ भाई अचान अपने खिताब ना महसूस कर मदा खातम नबी जी तमाम मुअज्जिन और हाजरीन सारे बड़े छोटे सारे खिदमत सलाम पेश करना और बहुत शुक्रगुजार हूं कि इस साहब ना तमाम ब्रदरान ने इतनी मेहरबानी की थी और ऐसा की खूबसूरत महफिल थोड़ी शिरकत का मौका दिता। पठवार डॉक्टर लाइन नसीर साहब साढ़े बड़े भाई है जिस तरह के सारे ब्रदरान ने फरमाया कि जिस वक्त कोई भाई साढ़े दारे गहरे जाने और बिलखसूस इंग्लैंड जाने तो राय साहब को अपनी मिट्टी ने चंगा बंदा सारे चंगे होने लेकिन जिन्हें थोड़ा जहा मिट्टी इज्जत बख्शी होनी अगर जावन लोड़ की उन्हें मिलने अल्लाह ताला उन्होंने सेहत दवन मैं समझना कि जिते और बहुत सारी सिफत बयान की गई उतें एक ही बहुत बड़ी सिफत है पठवार डॉट कॉम ने कि इन्हें बिछड़ा की मिलाया। मैं इंग्लैंड गया 2010 बाद बिस्तर ममालिक जाने का इतफाक होया उतें मेरे भी बाई बाई साल पुराने दोस्त जिन्हें साढ़ी इस खबर भाई साहब की मेहरबानी जेड़े भाई असा की मेहरबानी करने को याद फरमा देने उन्हें खबर लाई उन्हें पाकिस्तान रबता करके साढ़े इतने नंबर लेते और सानू उत्थे जाके उन्हें लौड़ के मिले साड़ी इज्जत अफजाई की। मैं समझना कि साड़ी पठवार डॉट कॉम ने जिते और बड़ी सिफत इन्हें सारे टूटे पठवार की जोड़िया और लोगों ने रवाबत पाल किए और इसका यह नतीजा है कि अच्छ साढ़े दोस्त जो भी साल पुराने साढ़े जुदा हो गए सन उन्हें सू लौड़ के सू मिले और मैं एक और भी बहुत शुक्रिया अदा कर सा कि पठवार डॉट कॉम ने पूरी टीम अपने इलाके दी मुसबत चीज़ों को उजागर किया और उसने नतीजा है कि बेशुमार जितने महरूमियां दूर हुई उसने उसके अलावा लोगों ने अच्छे तलब डिवेलप हुए और मैं समझना कि दो मिनट के अंदर जो मैं गुजारिशात पेश करी सकना सब पेश की मैं सारे की बहुत मुबारक पेश करना अल्लाह ताला सारे मुल्क से खैर ता फरमान और सारे सारे घर ता फजल फरमान बहुत शुक्रिया। मुसलमाना आज ही खुशहाल साहब जेडे कि एक समाजी शख्सियत हैं और वो कुछ खबर ने मुहताज नहीं हैं ना ही खबर में चश्मे हैं उन्हें एक एम्बुलेंस हथिया दिता गो के असा कि उस एम्बुलेंस के सिलसिले जितनी कामयाबी नहीं मिली उन्हें अजमेर नोबेल फिट ट्रस्ट बना की दिती सी क्योंकि उत्थे सिग्नल का मसला आया और कैरी या पानी डब्बा सा जरा कि बनाल तो असा बेहतर तरीके ना उसकी मतलब कि चलाई सकने से असा उसकी नंबर और दुबेरा ने मुकाम पर खड़ा किया। इसे प्लेटफॉर्म ने रोशनी चा आखसा कि अजमे नोवेल फिट ट्रस्ट और अजी खुशहाल साहब जी अतिया की एम्बूलेंस लोग ज्यादा तो ज्यादा उसने सू फायदा उठाने जो बाकी मेहमान हैं परवेज अख्तर भट्टी साहब वकार अहमद भट्टी साहब राजा जैद साहब वाइस चेयरमैन यूसी दुबेरन सपोर्ट साबका चौधरी फारूक साहब चौधरी खादम हुसैन साहब और मैं नाल ही इस वेले यूसी कलवा ने चेयरमैन जनाब परवेज अख्तर काजी साहब की रिक्वेस्ट कर सा कि वो दो मिनट ठीक है पठवार डॉट कॉम की बेहतरी वास्ते कुछ दस। अल्हम्दुलिल्लाह रब्बिल आलमीन अस्सलातु वस्सलामु अलैका या हबीबल्लाह सल्लल्लाहु अलैहि वसल्लम या रसूलल्लाह अम्मा बाद फऊज़ बिललाह मिनश शैतानिर रजीम बिस्मिल्लाहिर रहमानिर रहीम। सारन तो पहले मैं चौधरी उल्फत साहब की मौजूदगी और इन्होंने रैसगाह थी इन्हें जरा गुलदस्ता जमा किया इन सारे की अस्सलामु अलैकुम। और सब तो पहले मैं चौधरी उल्फत साहब की मुबारकबाद पेश करना और इन्होंने वसादत नाल इन्होंने पूरी टीम जड़े इस टीम ने बानी है राजा नसीर साहब और उन्होंने कारिंदे खाओ पाकिस्तानी चे या दुनिया ने जिस जिस कोने मौजूद है उन्होंने सारे की दिल नीयत था कि नहीं मुबारकबाद पेश करना। जितना तक पठवार डॉट कॉम ना कम है तो सारे इतों आगाह हो शायद मेरे तो कुछ ज्यादा आगाह हो इन्हें एक इन्हें बहुत बड़ी एक अच्छी कावश है हर लिहाज न अगर अभी देखा जाए तो ये हर लिहाज न दादे तहसीन ने मुस्तक है और मैं इन्हें की अपनी तरफों दिल्ली थक रही उन्होंने दाद पेश करना। जितना तक इन्होंने अगला सवाल आ कि उल्फत साहब भी चाहने से डॉक्टर साहब भी आख्या कि इन्हें वास्ते क्या तजवीज़ है। मैं एक छोटी जी गुजारिश कर सा तो बड़ा मेरा जहन नहीं है मेरी जिंदगी इतने ऐसे इलाके से गुजरी बैसी टीचर क्योंकि मैं दुनिया ने पूरे खदोखा तो वाकफ नहीं हाँ लेकिन ये जो मौजूदा जराए इन्हें असं काफ़ी सारी अवेयरनेस दी है। तो मैं गुजारिश कर सा कि पठवार एक तहजीब का ना है ये एक मुकम्मल तहजीब है इसने रस्म रवाज है इसने अखलाकियात ही इसका एक लिबास है इसने जिंदगी गुजारने ने बेशुमार रंग है और पठवार के अंदर ऐसी ऐसी
ਹਸਤੀਆਂ ਸ਼ਖਸੀਅਤ ਸਾਹਿਬੀ ਇਸ ਤਰ੍ਹਾਂ ਦੀਆਂ ਜਿੰਨਾ ਪਠਵਾਰੀ ਜ਼ਬਾਨ ਵਿੱਚ ਇਸਲਾਮੀ ਪੈਗਾਮ ਇਸ ਉਮਤੇ ਮੁਹੰਮਦੀਆ ਸੱਲੱਲਾਹੁ ਅਲੈਹਿ ਵਸੱਲਮ ਤੱਕ ਪਹੁੰਚਾਉਣ ਵਾਸਤੇ ਬੜੀ ਮਿਹਨਤ ਕੀਤੀ। ਤੇ ਮੈਂ ਗੁਜ਼ਾਰਿਸ਼ ਕਰਸਾਂ ਕਿ ਤੁਸਾਂ ਇਸ ਤਹਿਜ਼ੀਬ ਕੀ ਵੀ ਇਸ ਪਠਵਾਰ ਕਾਮ ਜ਼ਰੀਏ ਇਸ ਦੁਨੀਆ 'ਚ ਫੈਲਾਓ ਔਰ ਇਸ ਨਾਲ ਇੱਕ ਫਾਇਦਾ ਇਹੋ ਸੀ ਕਿ ਇਨਸਾਨੀਅਤ ਦੀ ਸ਼ਾਹਰਾਹ ਔਰ ਅਸੀਂ ਖੁਦ ਵੀ ਕੋਸ਼ਿਸ਼ ਕਰਨੀ ਚਾਹੀਦੀ ਕਿ ਉਸ ਤਹਿਜ਼ੀਬ ਦੇ ਵਿੱਚ ਆਇਆ। ਉਹਦੇ ਮੈਂ ਛੋਟੀ ਜਿਹੀ ਗੱਲ ਕਰਸਾਂ ਕਿ ਇੱਕ ਦਫ਼ਾ ਇੱਕ ਦੁਕਾਨ 'ਤੇ ਬੈਠਾ ਸਾਂ, ਬੰਦੇ ਨੇ ਕਿਤਾਬ ਚਾਹੀਦੀ ਸੀ, ਕਿਤਾਬਾਂ ਦੀ ਦੁਕਾਨ ਸੀ ਡਾਕਟਰ ਮੁਹੰਮਦ ਅਖਤਰ ਨਿਆਜ਼ੀ ਸਾਹਿਬ ਨੇ 2000 ਗੁਰਦਸਤਾ ਹਦੀਸ ਸਾਹਿਬ ਨੇ, ਮੈਂ ਉਹਦੀ ਬਾਚਾ ਪੜ੍ਹਨਾ ਸਾਂ। ਉਹਨੇ ਜੀ ਇੱਕ ਛੋਟੀ ਜਿਹੀ ਗੱਲ ਲਿਖੀ ਜਿਹੜੀ ਬਜ਼ਾਇਰ ਛੋਟੀ ਜਿਹੀ ਆ ਲੇਕਿਨ ਬਹੁਤ ਬੜੀ ਹੈ, ਜਿਸ ਬਿਲਕੁਲ ਮਿੱਕੀ ਅਲਾਈਜ਼ ਰੱਖੀ ਹੋਈ ਆ। ਉਹਨੇ ਲਿਖਿਆ ਕਿ ਇੱਕ ਜ਼ਮਾਨੇ 'ਚ ਬਾਬਾ ਸ਼ਾਹ ਫੈਸਲ ਦਾ ਜ਼ਮਾਨਾ ਸਾ, ਕਿਸੇ ਮੁੱਲਾ ਨੇ ਜਾਹਿਲ ਮੁੱਲਾ ਨੇ ਇੱਕ ਫਤਵਾ ਦੇ ਦਿੱਤਾ ਕਿ ਆਬੇ ਜ਼ਮਜ਼ਮ ਕਸੀਫ ਹੈ, ਤੁਸੀਂ ਇਹ ਪੇਸ਼ ਕੀਤੀ ਕਿ ਮੱਕਾ ਮੁਕਰਮਾ ਇੱਕ ਪਿਆਲਾ ਨੁਮਾ ਸ਼ਹਿਰ ਹੈ ਔਰ ਕਾਬਾ ਸ਼ਰੀਫ ਐਨ ਦਰਮਿਆਨ ਹੀ ਹੈ ਕਿਉਂਕਿ ਉਹ ਨਿਚਲੀ ਜਗ੍ਹਾ ਹੈ, ਬਾਰਿਸ਼ਾਂ ਹੋਣੀਆਂ ਤਾਂ ਪਾਣੀ ਨੀਚੇ ਇਸਨਾ ਚਾਹੇ ਜ਼ਮਜ਼ਮ ਇਸ ਤੋਂ ਹੀ ਨੀਚੇ ਹੈ, ਉਹ ਪਾਣੀ ਜ਼ਿਆਦਾ ਦਰੁਸਤ ਨਹੀਂ ਹੈ। ਉਹ ਇੱਕ ਦੁਨੀਆ ਹੈ ਇਸਲਾਮ ਔਰ ਦੁਨੀਆ ਕੁਫਰ ਦੇ ਅੰਦਰ, ਦੋਵਾਂ ਮੈਂ ਸਮਝਣਾ ਇੱਕ ਹਲਕਾ ਮੱਚ ਗਿਆ ਕਿ ਅਸਾਂ ਉਸਨੇ ਬਾਰੇ ਇੱਕ ਅਕੀਦਾ ਰੱਖਦੇ ਹਾਂ, ਮੁਸਲਮਾਨ ਆ ਉਸਨੇ ਬਾਰੇ ਖੁਦਾ ਹੀ ਕੰਸੈਪਟ ਹੈ, ਆਪ ਉਸ ਤੋਂ ਸਾਹਮਣੇ ਰੱਖ ਕੇ ਸ਼ਾਦਾਦ ਮੌਜੂਦ ਨੇ। ਉਹ ਫੈਸਲਾ ਹੋਇਆ ਕਿ ਦੁਨੀਆ ਇਸਲਾਮ ਕੋਲ ਕੁਝ ਨਹੀਂ ਸਮਝ ਸਰ ਅਰਜ਼ ਕਰਨਾ, ਪਿਛੋਂ ਫੈਸਲ ਨੇ ਮੁਖਤਲਿਫ ਮੁਸ਼ਾਵਰਤ ਤੋਂ ਬਾਅਦ ਇਹ ਫੈਸਲਾ ਕੀਤਾ ਕਿ ਆਪੇ ਜ਼ਮਜ਼ਮ ਕੀ ਯੂਰਪ ਵਿੱਚ ਬਾਟੀਆਂ ਭੇਜਿਆ ਜਾਏ, ਦੁਨੀਆ ਇਸਲਾਮ ਨੂੰ ਕੁਝ ਨਹੀਂ ਤਜ਼ੀਆ ਕੀ ਰਿਪੋਰਟ ਕਿੰਨੇ ਆ ਚਾਹੇ ਦੁਨੀਆ ਨਹੀਂ ਦਿੱਤੀ ਬਾਟੀਆਂ ਕਿਆ ਦੀਆਂ। ਉਹਨਾਂ ਨੇ ਤਜ਼ੀਆ ਕੀਤਾ ਉਸਨੇ ਚਾਹ ਉਸ ਕਿਤਾਬ ਵਿੱਚ ਇੱਕ ਜਾਪਾਨੀ ਡਾਕਟਰ ਨੇ ਲਿਖਿਆ ਸੀ ਜਿਹਨੇ ਬਾਰੇ ਸੋ ਜਾਣੇ ਹੋ ਕਿ ਬੇਮਜ਼ਹਬ ਹੈ, ਉਹਨਾਂ ਨੇ ਮਜ਼ਹਬ ਵੀ ਜੀ ਖੁਦਾ ਹੀ ਮੰਨਣਾ ਹੀ ਨਹੀਂ, ਤਾਂ ਉਹ ਲਿਖਣਾ ਜੀ ਕਿ ਮੈਂ ਜੀ ਇਸ ਪਾਣੀ ਨੂੰ ਤਜ਼ੀਆ ਕੀਤਾ, ਉਸਨੇ ਅੰਦਰ ਇੱਕ ਐਸਾ ਜ਼ੋਰ ਪਾਇਆ ਅਗਰ ਇਸ ਪਾਣੀ ਨਾਲ ਇੱਕ ਕਤਰਾ ਆਮ ਪਾਣੀ ਨੇ 1000 ਕਤਰੇ ਮਿਲਾਇਆ ਜਾਏ ਉਸਦੀ ਕੈਫੀਅਤ ਤਬਦੀਲ ਹੋ ਜਾਣੀ। ਇਹ ਇਤਨੀ ਬੜੀ ਇਸਨੇ ਅੰਦਰ ਇੱਕ ਤਾਕਤ ਹੈ, ਉਸ ਨੂੰ ਅਸਾਂ ਕੀ ਸਾਡੇ ਕਿਤੇ ਕੀ ਤਕਵੀਅਤ ਮਿਲੀ ਕਿਉਂਕਿ ਖੁਦਾ ਨੇ ਸੁਣਿਆ ਕਿ ਮਾਤ ਝੂਠੇ ਹੋ ਨਹੀਂ ਸਕਣੇ। ਲੇਕਿਨ ਅਗਲੀ ਗੱਲ ਇਸ ਹੋਰ ਲਿਖੀ ਕਿ ਉਸ ਲਿਖਿਆ ਜੀ ਕਿ ਮੈਂ ਚੂੰਕਿ ਪਾਣੀ ਨਾਲ ਤਜ਼ੀਆ ਕਰਨਾ ਸਾਂ ਤਾਂ ਮੈਂ ਸੋਚਿਆ ਚੂੰਕਿ ਮੈਂ ਇਸ ਕੰਮੇ ਹੀ ਪਿਆ ਵਾਂ, ਇਹ ਮੁਸਲਮਾਨ ਹਰ ਕੰਮੇ ਜਾਣੇ ਜੀ ਬਿਸਮਿਲਾ ਪੜਿਆ ਕਰੋ, ਇਹ ਕਿਆ ਚੀਜ਼ ਸੀ। ਮੈਂ ਇੱਕ ਆਮ ਪਾਣੀ ਲਿਆ ਉਸਦੀ ਤਜ਼ੀਆਤੀ ਰਿਪੋਰਟ ਤਿਆਰ ਕੀਤੀ ਔਰ ਉਸ ਤੋਂ ਬਾਅਦ ਉਸ ਪਾਣੀ ਪਰ ਮੈਂ ਬਿਸਮਿਲਾ ਪੜਵਾਈ, ਪੜਾਉਣੇ ਮੁਰਾਦ ਹੈ ਕਿ ਕਿਸੇ ਮੁਸਲਮਾਨ ਪੜ੍ਹੀ ਬਿਸਮਿਲਾ ਮੁਸਲਮਾਨ ਹੀ ਪੜ੍ਹੀ ਸਕਦਾ, ਦੁਆ ਪੜ੍ਹਾਈ ਤੁਸਾਂ ਬੇਅਸਰ ਹੈ। ਉਹਨੇ ਜਦੋਂ ਬਿਸਮਿਲਾ ਪੜ੍ਹਾਉਣੇ ਤੋਂ ਬਾਅਦ ਮੈਂ ਉਸ ਪਾਣੀ ਲਈ ਤਜ਼ੀਆ ਕੀਤਾ, ਉਹ ਪਾਣੀ ਉਹ ਨਹੀਂ ਸਾਫ਼ ਨਹੀਂ ਕਿਆ ਪੀਆ ਤਬਦੀਲ ਸੀ, ਉਹ ਕੁਝ ਨਹੀਂ ਉਹ ਪਾਣੀ ਉਹ ਨਹੀਂ ਸਾ। ਮੇਰਾ ਗੁਜ਼ਾਰਿਸ਼ ਕਰਨ ਦਾ ਮਕਸਦ ਇਹ ਹੈ ਕਿ ਕਿਉਂਕਿ ਅਸਾਂ ਮੁਸਲਮਾਨ ਹੈ ਔਰ ਸਾਡਾ ਦੀਨ ਮਜਮੂਆ ਹੈ ਉਹ ਸਾਫ਼ ਹੈ, ਇਹ ਖੂਬੀਆਂ ਦਾ ਇੱਕ ਮਜਮੂਆ ਹੈ, ਇਸ ਦੇ ਅੰਦਰ ਕੋਈ ਕਜੀ ਨਹੀਂ ਹੈ। ਔਰ ਇਸਨੇ ਤੁਰਾ ਇਮਤਿਆਜ਼ ਜਿਹੜਾ ਅਗਰ ਦੋ ਖੂਬੀਆਂ ਮੈਂ ਅਰਜ਼ ਕਰਦੇ ਹਾਂ ਕਿ ਦੀਨੇ ਹਦਾਇਤ ਹੈ ਔਰ ਦੀਨੇ ਅਦਬ ਹੈ, ਇਸ ਚੀਜ਼ ਕੀ ਅਪਣਾਇਆ ਜਾਏ ਔਰ ਅਸਾਂ ਇਸ ਦੀਨ ਕੀ ਛੋੜੀਆ ਨਾ ਅਗਿਆਰ ਨਾ ਅਸਾਂ ਤੌਰ ਤਰੀਕਾ ਨਾ ਅਪਣਾਈਏ ਬਲਕਿ ਆਪਣੀ ਤਹਿਜ਼ੀਬ ਕੀ ਅਪਣਾਈਏ ਔਰ ਇਸ ਕੀ ਅੱਗੇ ਔਲਾਦਾਂ ਤੱਕ ਮਜ਼ਬੂਤ ਕਰੀਏ। ਮੈਂ ਇੱਕ ਦਫ਼ਾ ਫਿਰ ਸਾਰੇ ਕੀ ਜਨਾਬ pothwar.com ਦੀ ਟੀਮ ਕੀ ਇਸ ਰਾਇਸ਼ਗਾਹ ਤੋਂ ਮੁਬਾਰਕਬਾਦ ਪੇਸ਼ ਕਰਨਾ ਔਰ ਆਪ ਸਾਰੇ ਕੀ ਅਸਲਾਮ ਅਲੈਕੁਮ। ਨਦੀਮ ਅਹਿਮਦ ਸਾਹਿਬ ਤਸ਼ਰੀਫ ਆਉਂਦਾ, ਜਨਾਬ ਚੌਧਰੀ ਪੁਰਮ ਸਾਹਿਬ, ਚੌਧਰੀ ਤੈਮੂਰ ਸਾਹਿਬ ਸਕੋਟ, ਅਹਿਮਦ ਅਖਤਰ ਗਜ਼ਲ ਸਾਹਿਬ, ਚੌਧਰੀ ਵਿਕਾਸ ਗੁੱਜਰ ਸਾਹਿਬ, ਚੌਧਰੀ ਰਮਜ਼ਾਨ ਗੁੱਜਰ ਸਾਹਿਬ, ਅਸਾਂ ਇਹਨਾਂ ਤਮਾਮ ਦੋਸਤਾਂ ਨਾਲ ਚੌਧਰੀ ਸਜਾਦ ਸਾਹਿਬ ਨੂੰ ਤੁਹਾਡੀ ਸ਼ੁਕਰੀਆ ਅਦਾ ਕਰਦੇ ਹਾਂ ਔਰ ਮੈਂ ਰਿਕੁਐਸਟ ਕਰਸਾਂ ਰਾਜਾ ਨਦੀਮ ਅਹਿਮਦ ਸਾਹਿਬ, ਚੇਅਰਮੈਨ ਯੂਸੀ ਸਕੋਟ, ਪਠਵਾੜਾ ਕਾਮਨੇ ਵਾਲੇ ਨਾਲ ਇਹਨਾਂ ਨਾਲ ਆਪਣਾ ਤਜਰਬਾ ਔਰ ਤਜ਼ੀਆ ਕਾਇਆ ਔਰ ਕਿਆ ਕਰਾਂ। ਸਭ ਤੋਂ ਪਹਿਲੇ ਸ਼ੁਕਰੀਆ ਅਦਾ ਕਰਨਾ ਚੌਧਰੀ ਉਲਫਤ ਸਾਹਿਬ ਨਾਲ ਕਿ ਜਿਹਨੇ ਅੱਜ ਇਸ pothwar.com ਦੀ ਤਕਰੀਬ ਵਿੱਚ ਦਾਵਤ ਦਿੱਤੀ ਔਰ ਮੈਂ ਇਸ ਨਾਲ ਹੀ ਮਾਜ਼ਰਤ ਕਰਨਾ ਹਾਂ ਕਿ ਮੈਂ ਲੇਟ ਹੋ ਗਿਆ, ਅਸਲ ਵਿੱਚ ਬਸ ਕੋਈ ਮੈਂ ਸਮਝ ਸਾਂ ਟਾਈਮ 4 ਵਜੇ ਨਾਲ ਲੇਕਰ ਮੈਂ ਮਾਜ਼ਰਤ ਚਾਹੁੰਦਾ ਤੁਸੀਂ ਸਭ ਤੋਂ ਪਹਿਲਾਂ ਲੇਟ ਹੋ ਗਿਆ। ਦੂਸਰਾ ਜਨਾਬ ਅੱਜ ਦੀ ਇਸ ਤਕਰੀਬ ਨੇ ਹਵਾਲੇ ਨਾਲ ਗੱਲ ਕਰ ਸਕਦੀ ਕਿ pothwar.com ਰਾਜਾ ਨਸੀਰ ਸਾਹਿਬ UK ਔਰ ਉਹਨਾਂ ਦੀ ਪੂਰੀ ਟੀਮ ਚੌਧਰੀ ਉਲਫਤ ਸਾਹਿਬ, ਬਾਕੀ ਜੋ ਟੀਮ pothwar ਵਿੱਚ ਕੰਮ ਕਰਦੇ ਦਿਨ ਰਾਤ ਮਿਹਨਤ ਕਰਨੀ, ਮੈਂ ਇਹਨਾਂ ਸਾਰਿਆਂ ਦੀ ਖਰਾਜੇ ਤਹਿਸੀਨ ਪੇਸ਼ ਕਰਨਾ ਹਾਂ ਕਿ ਇਹ ਉਸ ਦੌਰ ਲਈ pothwar.com ਹੈ ਕਿ ਜਿਸ ਤਰ੍ਹਾਂ ਕੋਈ ਹਾਲੇ ਹੋਰ ਕੋਈ .com ਨਹੀਂ ਸੀ ਬਣੀ,
ਲਿਆਸ ਸੀ ਸਾਡੇ ਪਠਵਾਰ ਨੇ ਲਿਆਸ ਨਾਲ ਇੰਨਾ ਇਤਨੀ ਮਿਹਨਤ ਕੀਤੀ ਕਿ ਜਿੱਥੇ ਜਿੱਥੇ ਸਾਡੇ ਇਲਾਕੇ ਮੈਂ ਬਿਲਖਸੂਸ ਦੱਸਾਂ ਜੀ ਕਿ ਪਹਾੜੀ ਇਲਾਕਾ ਹੈ ਪਠਵਾਰ ਹੈ ਪੁਰਸਾਂ ਨੰਬਰ ਬਨਾਲ ਖੱਡਾ ਵਾਲੇ ਪਾਸੇ ਚਲੇ ਜਾਓ ਜਿੱਥੇ ਜਿੱਥੇ ਤੱਕ ਇੰਨਾ ਕੋਸ਼ਿਸ਼ ਕੀਤੀ ਕਿ ਉਸ ਇਲਾਕੇ ਕੁਝ ਤਰੱਕਿਆਤੀ ਕੰਮਾਂ ਵਾਲੇ ਨਾਲ ਕਿ ਇੱਥੇ ਕਾਫੀ ਸਾਰਾ ਕੰਮ ਨਹੀਂ ਹੋਏ ਲੋਕ ਦੁਸ਼ਵਾਰੀ ਦੇ ਸ਼ਿਕਾਰ ਹੈ ਇੰਨਾ ਆਪਣੀ ਆਵਾਜ਼ ਬੁਲੰਦ ਕੀਤੀ ਔਰ ਉਹ ਆਵਾਜ਼ ਨਾ ਕਿ ਪੂਰੀ ਦੁਨੀਆ ਲੋਕਾਂ ਸੁਣੀ ਤੱਕ ਹੀ ਬਲਕਿ ਜਿਹੜੇ ਸਾਰੇ ਬਿਲਖਸੂਸ ਜਿਹੜੇ ਸਾਡੇ ਆਲਾ ਕਿਆਦਤ ਲੀਡਰ ਹੈ ਉਹਨਾਂ ਨੇ ਕੰਨਾਂ ਤੱਕ ਪਹੁੰਚੀ ਔਰ ਉਹਨਾਂ ਬਾਕਾਇਦਾ ਤੌਰ 'ਤੇ ਫਿਰ ਉਸਨੇ ਫਿਰ ਕੰਮ ਕੀਤਾ ਔਰ ਉੱਥੇ ਟੀਮ ਪਹੁੰਚੀ ਜਿਸ ਤਰ੍ਹਾਂ ਵੀ ਆ ਬੜੇ ਮਾਸ਼ਾਅੱਲਾ ਸੀਨੀਅਰ ਸਾਹਿਬ ਬੈਠੇ ਇਕਰਾਮ ਕਲਾਈ ਸਾਹਿਬ ਉਹਨਾਂ ਨਾਲ ਪੂਰੀ ਟੀਮ ਜਿਹੜੀ ਆ ਮੈਂ ਸਾਰਿਆਂ ਰਲੀ ਮਿਲੀ ਤੀ ਬੜੀ ਕੋਸ਼ਿਸ਼ ਕੀਤੀ ਜਿਸ ਦੀ ਵਜ੍ਹਾ ਨਾਲ ਅੱਜ ਅਲਹਮਦੁਲਿਲਾ ਕਿ ਉਸ ਇਲਾਕੇ 'ਚ ਸੁਝਾਓ ਤੁਸੀਂ ਜਿਹੜਾ ਦੋ ਚੌਂਕ ਡੇਢ ਸਫ਼ਰ ਸਾ ਉਹ ਚੰਦ ਲੰਮਿਆਂ ਪਰ ਆ ਕੇ ਜਨਾਬ ਕੁਛ ਮਿੰਟਾਂ ਪਰ ਹੋਈ ਗਿਆ ਇਸ ਤਰ੍ਹਾਂ ਦਾ ਬਾਕੀ ਬੜੇ ਬੜੇ ਗਰੀਬ ਲੋਕ ਜਿਹੜੇ ਕਿ ਕਿਸੇ ਦਾਤ ਨੇ ਮੁਸਤਹਿਕ ਸੇ ਉਹਨਾਂ ਦੀ ਆਵਾਜ਼ ਇੰਨਾ ਬੁਲੰਦ ਕੀਤੀ ਉਹਨਾਂ ਤੱਕ ਲੋਕਾਂ ਬੜੀ ਅਸਰ ਸੋਚ ਆਪਣਾ ਦੱਸੀ ਆਪਣੇ ਜੋ ਦਾਤ ਹੋ ਸਕਦੀ ਉਹ ਕੀਤੀ ਮੈਂ ਕਹਿਣਾ ਜੀ ਅਲਹਮਦੁਲਿਲਾ ਅੱਲਾਹ ਤਾਲਾ ਨਾਲ ਇੱਕ ਕਰਮ ਹੈ ਕਿ ਚੌਧਰੀ ਉਲਫਤ ਸਾਹਿਬ ਜੈਸੇ ਇੱਕ ਸਾਡੇ ਨੁਮਾਇੰਦੇ ਜਿਹੜੇ ਪਠਵਾਰ ਵਿੱਚ ਮੌਜੂਦ ਹੈ ਇਹਨਾਂ ਨੇ ਬਾਕੀ ਟੀਮ ਵੀ ਸਾਰੀ ਇਸ ਤਰ੍ਹਾਂ ਦਿਨ ਰਾਤ ਮਿਹਨਤ ਕਰੀ ਔਰ ਇਸ ਨਾਲ ਕੋਈ ਮੁਆਵਜ਼ਾ ਇਹ ਨਹੀਂ ਕਿ ਇਹਨਾਂ ਦੀ ਕੋਈ ਤਨਖਾਹ ਨਹੀਂ ਹੈ ਜਾਂ ਕੋਈ ਇਸ ਤਰ੍ਹਾਂ ਨਹੀਂ ਹੈ ਕਿ ਮੰਤਰੀ ਨੇ ਮਿਲਣਾ ਜੀ ਨਾ ਡਿਊਟੀ ਕਰਨੀ ਇਹ ਸਾਡੇ ਵਾਸਤੇ ਦਿਆਰ ਰਾਤ ਹੁੰਦੇ ਤੋ ਯਕੀਨ ਜਾਣੋ ਜੀ ਮੈਂ ਅੱਜ ਗੱਲ ਦੱਸਾਂ ਲਾਂ ਕਿ ਮੈਂ ਇਲੈਕਸ਼ਨ ਲੜਿਆ ਹਾਂ ਅੱਲਾਹ ਪਾਕ ਵੀ ਕਾਮਯਾਬੀ ਦਿੱਤੀ ਲੇਕਿਨ ਮੈਂ ਇਸ ਮਜਲਿਸ ਵਿੱਚ ਅਲਫਾਂ ਨੇ ਆ ਕੇ ਸਕਣਾ ਕਿ ਮੈਂ ਇੱਕ ਰੁਪਿਆ ਵੀ ਚੌਧਰੀ ਉਲਫਤ ਸਾਹਿਬ ਨੂੰ ਨਹੀਂ ਦਿੱਤਾ ਔਰ ਇਹ ਸਭ ਤੋਂ ਬੜੀ ਗੱਲ ਹੈ ਕਿ ਇਹ ਆਪਣੇ ਇੱਕ ਜਿਹੜਾ ਇਹਨੇ ਡਿਊਟੀ ਸੀ ਉਸ ਮੁਤਾਬਕ ਆਏ ਜੋ ਵੀ ਕਵਰੇਜ ਬਣੀ ਸੀ ਨਾ ਦਿੱਤੀ ਅੱਲਾਹ ਤਾਲਾ ਨੇ ਕਾਮਯਾਬੀ ਦਿੱਤੀ ਮੈਂ ਇਹਨਾਂ ਨਾਲ ਅਹਿਸਾਨਮੰਦ ਹਾਂ ਇਸੇ ਤਰ੍ਹਾਂ ਬਾਕੀ ਜਿਹੜੇ ਸਾਫੀ ਹਜ਼ਰਾਤ ਹੈ ਇਹ ਮੇਰੇ ਵਾਸਤੇ ਦਿਨ ਰਾਤ ਜਿਹੜੇ ਮੇਰੇ ਵਾਸਤੇ ਨਹੀਂ ਜੋ ਖਬਰ ਹੋਣੀ ਉਸਨੇ ਵਾਸਤੇ ਇਲਾਕਾਈ ਖਬਰ ਹੋਣੀ ਉਹ ਲਾਣੇ ਅਸਾਂ ਇਹਨਾਂ ਨੂੰ ਸ਼ੁਕਰ ਗੁਜ਼ਾਰ ਹਾਂ ਜਨਾਬ ਅਸਾਂ ਇਹਨਾਂ ਨੂੰ ਸ਼ੁਕਰੀਆ ਅਦਾ ਕਰਨੇ ਹਾਂ ਕਿ ਸਾਡੇ ਵਾਸਤੇ ਦਿਨ ਰਾਤ ਇਹ ਕੰਮ ਕਰਨੇ ਅਤੇ ਅਸਾਂ ਜਿੱਥੇ ਕੋਈ ਗਮੀ ਖੁਸ਼ੀ ਹੈ ਜਿੱਥੇ ਕੋਈ ਹੋਰ ਮਾਮਲਾਤ ਇੱਥੇ ਉਹ ਮੌਜੂਦ ਹੋਣੇ ਪੂਰੀ ਦੁਨੀਆ ਕਵਰੇਜ ਚੈੱਕ ਕਰਨੀ ਤੱਕਣੀ ਉਸਨੇ ਫਿਰ ਆਪਣਾ ਰਾਏ ਇਜ਼ਹਾਰ ਦੇਣੇ ਲੋਕ ਮੁਖਤਲਿਫ ਗੱਲਾਂ ਤੋਂ ਉਹਨਾਂ ਕੋਈ ਪਤਾ ਚੱਲਣਾ ਇਹ ਸਾਡੇ ਵਾਸਤੇ ਬਹੁਤ ਖੂਬਸੂਰਤ ਬਾਤ ਹੈ ਜਨਾਬ ਅੱਜ ਨੇ ਇਸ ਤਕਰੀਬੀ ਮਾਸ਼ਾਅੱਲਾ ਅਲਹਮਦੁਲਿਲਾ ਬੜੇ ਜਿਤਨੇ ਮੁਹਤਰਮ ਤਸ਼ਰੀਫ ਫਰਮਾਏ ਅਬਦੁਲ ਪੜ੍ਹੇ ਲਿਖੇ ਲੋਕ ਬੈਠੇ ਹੋ ਮੈਂ ਤੁਸਾਂ ਦਾ ਵੀ ਜਨਾਬ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚੌਧਰੀ ਸਾਹਿਬ ਦੀ ਤਰਫੋਂ ਮੇਰੇ ਭਾਈ ਹੈ ਤੁਸਾਂ ਇੱਕ ਕੀਮਤੀ ਟਾਈਮ ਕੱਢੀ ਆਏ ਹੋ ਸਾਰਾ ਕੰਮ ਹੈ ਜਨਾਬ ਬਲਕਿ ਇਹ ਇਸਕੀ ਕਾਮਯਾਬ ਕਿਆ ਬਣਾਉਣਾ ਜੀ ਇਹ ਕਾਮਯਾਬ ਹੈ ਪਠਵਾਰ ਡਾਟ ਕਾਮ ਇੱਕ ਕਾਮਯਾਬ ਪਠਵਾਰ ਡਾਟ ਕਾਮ ਹੈ ਜੀ ਅਸਾਂ ਰਾਜਾ ਨਸੀਰ ਸਾਹਿਬ ਨਾਲ ਸ਼ੁਕਰੀਆ ਅਦਾ ਕਰਦੇ ਹਾਂ ਕਿ ਯੂਕੇ 'ਚ ਵੀ ਉਹ ਦਿਨ ਰਾਤ ਮਿਹਨਤ ਕਰਨੇ ਪਏ ਔਰ ਜੋ ਵੀ ਇਲਾਕੇ ਦੀ ਖਬਰਾਂ ਹੋਣੀਆਂ ਰਾਤੀ ਉਹ ਅਪਡੇਟ ਕਰ ਰਹੇ ਮੈਂ ਜਨਾਬ ਇਸ ਲਿਹਾਜ਼ ਨਾਲ ਸ਼ੁਕਰੀਆ ਅਦਾ ਕਰਨਾ ਜਨਾਬ ਸਾਰੀ ਟੀਮ ਨੇ ਵੀ ਪਠਵਾਰ ਡਾਟ ਕਾਮ ਨਾਲ ਔਰ ਮੈਂ ਇਸ ਦੇ ਨਾਲ ਮਾਜ਼ਰੀ ਚਾਹਾਂ ਮੈਂ ਲੇਟ ਹੋਇਆ ਹਾਂ ਸਾਹਿਬ ਮੁਬੀਨ ਸਾਹਿਬ ਜਨਾਬ ਜਿਹੜਾ ਤੁਸੀਂ ਦੇ ਸੋ ਔਰ ਜਨਾਬ ਬਹੁਤ ਸ਼ੁਕਰੀਆ ਇਹਨਾਂ ਅਲਫਾਜ਼ਾਂ ਨਾਲ ਗੋਦ ਲਈ ਚਾਹੀ ਮਾਫੀ ਕਿਆ ਫਰਮਾਨੇ ਸੀ ਕਿ ਚੌਧਰੀ ਉਲਫਤ ਹੁਸੈਨ ਸਾਹਿਬ ਕੀ ਇਲੈਕਸ਼ਨ ਕੰਪੇਨ ਵਿੱਚ ਕੋਈ ਪੈਸੇ ਨਹੀਂ ਦਿੱਤੇ ਤਾਂ ਮੈਂ ਜਨਾਬ ਤਮਾਮ ਸਿਆਸੀ ਸਮਾਜੀ ਦੋਸਤਾਂ ਕੀ ਰਿਕੁਐਸਟ ਕਰਸਾਂ ਜਿਹੜੇ ਸਾਫੀ ਭਰਾ ਹੋਣੇ ਇਹਨਾਂ ਨਾਲ ਨਾ ਕੋਈ ਰੁਜ਼ਗਾਰ ਆ ਨਾ ਕੋਈ ਨੌਕਰੀ ਹੈ ਲੇਕਿਨ ਗੌਰਮੈਂਟ ਚੋਂ ਕਹਿ ਕੇ ਸੋਸ਼ਲ ਵੈਲਫੇਅਰ ਦੇ ਅਦਾਰਿਆਂ ਤੱਕ ਕੋਈ ਵੀ ਬਾਹਰੇ ਮੁਲਕਾਂ 'ਚ NGO ਬਣਨੀ ਉਸਨੇ ਵਿੱਚ ਸਾਰਿਆਂ ਤੋਂ ਪਹਿਲਾਂ ਤਾਂ ਜਿਹੜੀ ਫੰਡਿੰਗ ਕਸ਼ਨੀ ਉਹ ਡਾਇਰੈਕਟਰਾਂ ਬਹਿਣਾ ਨਾ ਉਹ ਫਾਈਨਲ ਕਰਨੇ ਸਾਡੀਆਂ ਦੀਆਂ ਸਨ ਤਨਖਾਹ ਫਿਰ ਮੀਡੀਆ ਐਡਵਾਈਜ਼ਰ ਬਣਨੇ ਫਿਰ ਪਬਲਿਕ ਰਿਲੇਸ਼ਨ ਆਫਿਸਰ ਬਣਨੇ ਔਰ ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ੋਬੇ ਹੋਣੇ ਤਾਂ ਉਹ ਫਿਰ ਕਿਆ ਹੋਣਾ ਕਿ ਇੱਕ ਮਖਸੂਸ ਇਜਾਜ਼ੀਆ ਦਿੱਤਾ ਜਾਣਾ ਜਿਹੜਾ ਇੱਕ ਰਿਸਪੈਕਟਿਡ ਵੇ ਨਾਲ ਉਹਨਾਂ ਲੋਕਾਂ ਤੱਕ ਪਹੁੰਚਾਇਆ ਜਾਣਾ ਕਿਉਂਕਿ ਅਸਾਂ ਹਰ ਕੰਮੇ ਵਿੱਚ ਇੱਥੇ ਬਿਹਤਰੀਨ ਦੀ ਤਰਫ ਜਾਣੇ ਹਾਂ ਬੇ ਲਿਹਾਜ਼ਾ ਇਹ ਆ ਕਿ ਅੱਲਾ ਕਰਸੀ 10-15-20 ਸਾਲਾਂ ਤੱਕ ਆਹਿਸਤਾ ਆਹਿਸਤਾ ਬਿਹਤਰੀ ਤਰਫ ਗਮਜ਼ਾਨ ਹੋਸਾਂ ਔਰ ਜਿੱਥੇ ਤੱਕ ਮੈਂ ਤਹਿਸੀਲ ਕੱਲ ਸੈਦਾ ਨੇ ਮੀਡੀਆ ਵਾਲੇ ਨਾਲ ਗੱਲ ਕਰਨਾ ਆ ਜਿਹੜਾ CPAC ਮੁਆਹਦਾ ਆ ਉਸਨੇ ਇੱਕ ਸਰੀਨ ਏਅਰਲਾਈਨਸ ਸਟਾਰਟ ਹੋਣੀ ਪਈ ਨਵੰਬਰ ਵਿੱਚ ਅਦਰੀਸ ਮਲਿਕ ਸਾਹਿਬ ਔਰ ਉਹਨਾਂ ਬੇਗਮ ਡਾਕਟਰ ਫਰਜ਼ ਜੱਟ ਮਲਿਕ ਸਾਹਿਬ ਨਾਲ ਪਿਛਲੇ ਮਹੀਨੇ ਤਹਿਸੀਲ ਕੱਲ ਸੈਦਾ ਦਾ ਦੌਰਾ ਸਾ ਔਰ ਉਹ ਦੌਰਾ ਨੀਤੀ ਵਾਲੇ ਨਾਲ ਵਾਇਦ ਇਸ ਵਜ੍ਹਾ ਨਾਲ ਸਾ ਕਿ ਇੱਕ ਐਸੀ ਤਹਿਸੀਲ ਹੈ ਜਿਸਨੇ ਹਰ ਅਖਬਾਰਾਂ ਵਿੱਚ ਹਰ ਨਿਊਜ਼ ਚੈਨਲ ਵਿੱਚ ਔਰ pothwar.com ਦੀ ਵੈਬਸਾਈਟ ਵਿੱਚ ਅਸਾਂ ਇਹਨਾਂ ਨੂੰ ਬੜਾ ਚਰਚਾ ਰੱਖਣੇ ਆ ਆਇਆ ਕੱਲਰ ਸੈਦਾ ਵਿੱਚ ਕਿਹਾ ਉਹ ਬਣਾ ਵੀ ਗਏ ਚੌਧਰੀ ਸਦਾਕਤ ਸਾਹਿਬ ਨੇ ਕਰੂਨਾ ਲੰਚ ਕੀਤਾ ਔਰ ਉਸ ਤੋਂ ਬਾਅਦ ਉਹਨਾਂ ਦਾਨਗਲੀ ਪਰ ਮਛਲੀ ਖਾਤੀ ਮੋਠੀ ਵੀ ਕੀਤੀ ਔਰ ਉਹਨਾਂ ਇੱਕ ਨਤੀਜਾ ਕੱਢਿਆ ਕਿ pothwar.com ਤਹਿਸੀਲ ਕੱਲਰ ਸੈਦਾ ਨੇ ਜਿਹੜੇ ਮੀਡੀਆ ਦੇ ਨੁਮਾਇੰਦਗਾਹ ਨੇ ਉਹ ਇਤਨੇ ਜੀਣੇ ਜਾਗਣੇ ਕਿ ਆਪਣੇ ਹੁਕਮਰਾਨਾਂ ਕੀ ਹਰ ਮਸਲੇ ਤੋਂ ਅਗਾਹ ਰੱਖਣੇ ਅਤੇ ਜਿਸ ਦੀ ਵਜ੍ਹਾ ਨਾਲ ਇੱਜ਼ਤ ਮਾਬ ਚੌਧਰੀ ਨਿਸਾਰ ਅਲੀ ਖਾਨ ਸਾਹਿਬ
ਐਮ ਪੀ ਏ ਜਨਾਬ ਰਾਜਾ ਮੁਹੰਮਦ ਅਲੀ ਸਾਹਿਬ ਔਰ ਇਸੇ ਤਰ੍ਹਾਂ ਹੀ ਜਨਾਬ ਐਮ ਬੀ ਏ ਐਮ ਐਨ ਏ ਸ਼ਾਹ ਹਕਾਨ ਅਬਾਸੀ ਸਾਹਿਬ ਜਿਹੜੇ ਕਿ ਕੰਮ ਸ਼ੁਰੂ ਕਰਨੇ ਦੀ ਨੀਅਤ ਉਹਨਾਂ ਕੀਤੀ ਔਰ ਜ਼ਰੂਰ ਕੰਮ ਕਰ ਸਨ ਔਰ ਇਕਰਾਮ ਉਲ ਹੱਕ ਕੁਰੈਸ਼ੀ ਸਾਹਿਬ ਉਹਨਾਂ ਸ਼ਾਹਿਦ ਹਕਾਨ ਅਬਾਸੀ ਸਾਹਿਬ ਦਾ ਦੋਸਤੀ ਦੇ ਬਾਵਜੂਦ ਜਿਹੜਾ ਉਹਨਾਂ ਦਾ ਤਜ਼ੀਆ ਹੋਣਾ ਬੜਾ ਹੀ ਬੇਲਾਕ ਹੋਣਾ ਉਹਨਾਂ ਨੇ ਦੋਸਤੀ ਆਪਣੀ ਜਗ੍ਹਾ ਲੇਕਿਨ ਜਿਹੜੀ ਆ ਗਾਇਕ ਹੈ ਉਹ ਜ਼ਰੂਰ ਲਿਖਣੇ ਸੀਨੀਅਰ ਸਹਾਫ਼ੀ ਇਕਰਾਮ ਉਲ ਹੱਕ ਕੁਰੈਸ਼ੀ ਸਾਹਿਬ ਆਪਣੇ ਲਫ਼ਜ਼ਾਂ ਨਾਲ ਅਸੀਂ ਮਹਿਸੂਸ ਕਰਦੇ ਦੋ ਮਿੰਟ 'ਚ ਮੈਂ ਦੋ ਗੱਲਾਂ ਕਰਨ ਦੀ ਕੋਸ਼ਿਸ਼ ਕਰ ਸਕਦਾ ਬਾਦ ਸਾਹਿਬ ਸ਼ਾਹਿਦ ਖਾਕਾਨ ਅਬਾਸੀ ਸਾਹਿਬ ਨਾਲ ਮੈਂ ਬੜਾ ਵੈਲ ਵਿਸ਼ਰ ਹਾਂ ਬਹੁਤ ਪੁਰਾਣਾ ਹਾਂ ਔਰ ਮੇਰੇ ਤਲਕਾਤ ਹਮੇਸ਼ਾ ਉਹਨਾਂ ਬੜੇ ਪੈਦਾਰ ਰਹੇ ਲੇਕਿਨ ਮੇਰੀ ਵਫਾ ਜਿਹੜੀ ਹੈ ਉਸ ਆਪਣੇ ਇਲਾਕੇ ਦੀ ਮੱਟੀ ਨਾਲ ਨਹੀਂ ਮੈਂ ਹਮੇਸ਼ਾ ਉਹਨਾਂ ਦੀ ਰਿਕੁਐਸਟ ਕੀਤੀ ਔਰ ਉਹਨਾਂ ਵੀ ਹਮੇਸ਼ਾ ਬੜੀ ਫਰਖਦਿਲੀ ਨਾਲ ਆਪਣੀ ਮੱਤਾਂ ਤੋਂ ਨਵਾਜ਼ਿਆ ਉਹਨਾਂ ਵਾਅਦਾ ਵੀ ਕੀਤਾ ਆ ਔਰ ਮੈਂ ਇਸ ਚੀਜ਼ ਦਾ ਵਿਟਨੈਸ ਵੀ ਹਾਂ ਸਾਡੇ ਇਲਾਕੇ ਦੇ ਅੱਛੇ ਪ੍ਰੋਜੈਕਟ ਜਿਹੜੇ ਪ੍ਰਾਈਮ ਮਿਨਿਸਟਰ ਆਫਿਸ ਚਲੇ ਗਏ ਵੇ ਉਸਨੇ ਚੰਗੀ ਤਰੀਕੇ ਅੱਛੀ ਖਬਰਾਂ ਮਿਲ ਸਨ ਬਾਕੀ ਜਿਹੜਾ ਡੇਢ ਮਿੰਟ ਆਫਿਸ ਮੈਂ ਕੋਸ਼ਿਸ਼ ਕਰਾਂਗਾ ਖੁਦ ਇਤਸਾਬੀ ਗੱਲ ਕੀਤੀ ਜਾਏ ਪੋਠਵਾਰ ਕਾਮ ਉੱਪਰ ਵੀ ਕੀ ਦੋਸ਼ ਕਹਿ ਪਈ ਸ਼ਿਕਾਇਤ ਸਾਡੀ ਉਮਰ ਹੋਈ 17 ਸਾਲ ਅਸਾਂ ਕੋਲ ਗਲਤੀ ਨਹੀਂ ਸਿਰਫ ਇੱਕ ਸਾਲ ਬਾਕੀ ਆ ਇੱਕ ਸਾਲ ਤੋਂ ਬਾਅਦ ਸਾਨੂੰ ਗਲਤੀ ਨਹੀਂ ਕੋਈ ਗੁੰਜਾਇਸ਼ ਨਹੀਂ ਹੋਣ ਲੱਗੀ ਇਸ ਕੀ pothwar.com ਕੀ ਸਮਾਜੀ ਰਾਬਤੇ ਨਹੀਂ ਵੈਬਸਾਈਟ ਸਮਝਿਆ ਜਾਣਾ ਔਰ ਸਮਾਜ ਜਿਹੜਾ ਆ ਸਿਆਸਤ ਤੋਂ ਬਗੈਰ ਮੁਕੰਮਲ ਨਹੀਂ ਮੈਂ ਜੀ ਕਮੀ ਮਹਿਸੂਸ ਕਰਨਾ ਆ ਅਸਾਂ ਕੋਲ ਬਹੁਤ ਸਾਰੀ ਖਬਰਾਂ ਹੋਣੀਆਂ ਬੜੀ ਲੰਮਾਈਆਂ ਹੋਣੀਆਂ ਬੜੀ ਤਫਸੀਲ ਹੋਣੀਆਂ ਜਨਾਜ਼ਾ ਜਾ ਰਿਹਾ ਜਨਾਜ਼ਾ ਪੜਿਆ ਜਾ ਰਿਹਾ ਜਨਾਜ਼ਾ ਉਠਾ ਕੇ ਲੈ ਜਾਇਆ ਜਾ ਰਿਹਾ ਉਸਦੀ ਕਬਰ 'ਚ ਰੱਖਿਆ ਜਾ ਰਿਹਾ ਚੇਲਮ ਹੈ ਮਲੀਮਾ ਹੈ ਲੇਕਿਨ ਸਾਡੇ ਇਲਾਕੇ ਨੂੰ ਜਿਹੜੀ ਸਿਆਸੀ ਖਬਰਾਂ ਆਈਆਂ ਉਸ 'ਤੇ ਜ਼ਿੰਦਗੀ ਬੂੰਹ ਘੱਟ ਨਜ਼ਰ ਰੱਖਣੀਆਂ ਉਹ ਅਗਰ ਨਜ਼ਰ ਐਸੀ ਵੀ ਤਾਂ ਬੜੀ ਮੱਧਮ ਜੋ ਸੀ ਔਰ ਬਗੈਰ ਸੁਰਖੀ ਤੋਂ ਚਲੀ ਗਈ ਸੀ ਇਸ ਨਾਲ ਸਾਡੇ ਪਠਵਾਰ ਦੇ ਜਿਹੜੇ ਸਿਆਸਤਦਾਨ ਨੇ ਉਹ ਸਾਡੇ ਇਸ ਤਾਂ ਬੜੇ ਕਾਬਲੇ ਇਤਰਾਮ ਨੇ ਖੋ ਉਹਨਾਂ ਨੂੰ ਤੱਕ ਕਿਸੇ ਵੀ ਸਿਆਸੀ ਜਮਾਤ ਨਾਲ ਲੈ ਮੈਂ ਸਮਝਣਾ ਔਰ ਮਾੜੀ ਰਿਕੁਐਸਟ ਸੀ ਮਾੜੀ ਖਵਾਹਿਸ਼ ਸੀ ਜਿਸ ਤਰ੍ਹਾਂ ਸਾਨੂੰ ਬਾਕੀ ਖਬਰਾਂ ਚਲਾਉਣੇ ਆ ਜਨਾਜ਼ਿਆਂ ਨਹੀਂ ਆ ਉਸ ਤੋਂ ਬਿਹਤਰ ਸਿਆਸੀ ਰਹਿਨੁਮਾਨ ਨੇ ਬਿਆਨਾਤ ਛਪਣੇ ਚਾਹੀਦੇ ਨੇ ਉਹ ਬਿਆਨ ਵਿੱਚ ਕਿਸੇ ਨੇ ਪਗੜੀ ਨਹੀਂ ਉਛਾਲੀ ਜਾਣੀ ਆਪਣੀ ਆਪਣੀ ਜਮਾਤ ਨਾਲ ਨੁਕਤਾ ਨਜ਼ਰ ਬਿਆਨ ਕਰਨੇ ਉਹ ਜ਼ਰੂਰ ਛਪਣੇ ਚਾਹੀਦੇ ਦੂਸਰੀ ਮੇਰੀ ਸ਼ਿਕਾਇਤ ਕਹੀ ਮੈਂ ਕਈ ਦਫ਼ਾ ਤੱਕਣਾ ਉਰਦੂ ਨੇ ਗ੍ਰੈਮਰ ਬੜੀ ਖਰਾਬ ਹੋਣੀ ਔਰ ਜਿਹੜੇ ਲੋਕ ਮਾਰਚ ਆਸਾਂ 17 ਸਾਲ ਉਰਦੂ ਦਰੁਸਤ ਨਹੀਂ ਕਰੀ ਸਕੇ ਮੈਂ ਰਿਕੁਐਸਟ ਕਰ ਸਕਾਂ ਕਿ ਦਾਰਾ ਉਹਨਾਂ ਨੂੰ ਮਾਰਚ ਤਰੀਕੇ ਨੇ ਬਹੁਤ ਸ਼ੁਕਰੀਆ ਥੈਂਕ ਯੂ ਸਾਡੇ ਇਦਾਰੇ ਨੇ ਸੀਨੀਅਰ ਸਹਾਫ਼ੀ ਲੇਕਿਨ ਬਗੈਰ ਕਿਸੇ ਲੱਗੀ ਲਿਪਟੀ ਤੋਂ ਉਹਨਾਂ ਹਕੀਕਤ ਨਾਲ ਇਤਰਾਕ ਕੀਤਾ ਜਿਹੜੀ ਨਿਸ਼ਾਨਦੇਹੀ ਆਮ ਬੰਦਿਆਂ ਦੀ ਕਰਨੀ ਚਾਹੀਦੀ ਸੀ ਉਹ ਕਿਸੇ ਵੀ ਵਜ੍ਹਾ ਨਾਲ ਨਹੀਂ ਕਰੀ ਸਕੇ ਜਨਾਬ ਇਕਰਾਮ ਉਲ ਹੱਕ ਕੁਰੈਸ਼ੀ ਸਾਹਿਬ ਉਹਨਾਂ ਉਸਦੀ ਤਸਲੀਮ ਕੀਤਾ ਅਸਾਂ ਵੀ ਇਹ ਚਾਹੁੰਦੇ ਹਾਂ ਭਾਵੇਂ ਲੋਕ ਚੈਨਲ ਵਾਲ ਪਾਸ ਜਾਣ ਵੈਬ ਟੀ ਵੀ ਵਾਲ ਪਾਸ ਜਾਣ ਕਿਸੇ ਮਰਜ਼ੀ ਦੌੜ ਜਾਣ ਸਾਡੀ ਕਿਸੇ ਨਾਲ ਕੋਈ ਦੌੜ ਨਹੀਂ ਅਲਹਮਦੁਲਿਲਾ ਅਸਾਂ ਆਜਜ਼ਾਨਾ ਤਰੀਕੇ ਨਾਲ ਲੋਕਾਂ ਦੀ ਖਿਦਮਤ ਕਰ ਸਾਂ ਔਰ ਉਹ ਖਿਦਮਤ ਦਾ ਸਿਲਸਿਲਾ ਜਾਰੀ ਰੱਖ ਸਾਂ ਔਰ ਇਨਸ਼ਾਅੱਲਾ ਤਾਲਾ ਕੰਧੇ ਨਾਲ ਕੰਧਾ ਮਿਲਾ ਸਾਂ ਇਦਾਰਿਆਂ ਦੇ ਦਰਮਿਆਨ ਕੋਆਰਡੀਨੇਸ਼ਨ ਪੈਦਾ ਕਰ ਸਾਂ ਤਾਂ ਕਿ ਲੋਕਾਂ ਵਿੱਚ ਬਿਹਤਰੀ ਹੈ ਮੇਰੇ ਜਨਾਬ ਇੱਜ਼ਤ ਮਾਂ ਰਾਜਾ ਗੁਲਿਸਤਾਨ ਸਾਹਿਬ ਪਾਕਿਸਤਾਨ ਮੁਸਲਿਮ ਲੀਗ ਖੂਨ ਨੇ ਜਨਰਲ ਸੈਕਟਰੀ ਉਹਨਾਂ ਕਿਤਾਬ 'ਤੇ ਇਤਰਾਜ਼ ਜਾਣਾ ਮੈਂ ਜਿਸ ਵਿੱਚ ਉਸ ਡਾਕਟਰ ਸਾਹਿਬ ਨੇ ਕਿਹਾ ਕਿ ਬਿਨਾਂ ਜੈਸੇ ਦੂਰ ਦਰਾਜ਼ੇ ਇਲਾਕਿਆਂ ਵਿੱਚ ਸਭ ਪਹੁੰਚ ਗਏ ਜੈਸਾ ਕਿ ਜਿਹਨੂੰ ਸ਼ੁਕਰ ਕਰੀ ਅਸਾਂ ਕਿ ਇਹਨਾਂ ਉਹ ਵੀ ਜਗ੍ਹਾ ਦੱਸੀਆਂ ਉਹਨਾਂ ਜਗ੍ਹਾ ਨੂੰ ਸਾਰ ਗਈ ਜਿੱਥੇ ਸਾਰੇ ਖਾਬੋ ਖਿਆਲ ਵਿੱਚ ਪਹੁੰਚੇ ਉਹ ਖਾਸ ਤੌਰ 'ਤੇ ਇਹਨਾਂ ਦੀ ਜਿਹੜੀ ਵੀਡੀਓ ਹੋਈ ਅਸਾਂ ਬੜੇ ਲੱਭੋ ਤਰ੍ਹਾਂ ਉਸੀ ਕਰਨੀਆਂ ਐਸੀਆਂ ਜਗ੍ਹਾ ਜਿਹੜੀਆਂ ਸਭ ਕਦਾ ਧੱਕੇ ਜਿਹਨਾਂ ਨੇ ਬੜੇ ਕਾਫਸ਼ਨ ਆਤਮਾ ਸਾਰਿਆਂ ਨੇ ਬੜੀਆਂ ਕਾਫਸ਼ਨ ਇਸ ਸਾਲ ਜਿਹੜਾ ਅੰਮਾ ਬਾਦ ਫੌਜ ਬਿੱਲਾ ਇਬਨ ਸ਼ੈਤਾਨ ਰਜੀਮ ਬਿਸਮਿਲ੍ਲਾਹਿ ਰਹਿਮਾਨ ਰਹੀਮ ਵੱਲਾਈ ਸੇ ਲੇ ਇਨਸਾਨ ਇਨਨਾ ਮਾ ਸਾ ਇਨਸਾਨ ਕੋ ਬੇਸ਼ੱਕ ਸਿਰਫ ਆਪਣੀ ਹੀ ਕਮਾਈ ਮਿਲੇਗੀ ਮੇਰੇ ਇੰਤਹਾਈ ਮੁਅੱਜ਼ਜ਼ ਯਹਾਂ ਸ਼ਖਸੀਅਤ ਸਾਰੇ ਬੈਠੇ ਹਨ ਸਭ ਕਾ ਨਾਮ ਨਹੀਂ ਲੈ ਸਕਤਾ ਮੇਰੀ ਤਰਫ ਸੇ ਸਭ ਕੋ ਅਸਲਾਮ ਅਲੈਕੁਮ ਆਜ ਸਭ ਕੋ ਇੱਕ ਦੋ ਦੋ ਮਿੰਟ ਮਿਲੇ ਮੈਂ ਵੀ ਇੱਕ ਮਿੰਟ ਮੈਂ ਆਪਣੀ ਬਾਤ ਕੋ ਖਤਮ ਕਰ ਦੂੰਗਾ ਆਜ ਜੋ ਹੈ ਚੌਧਰੀ ਉਲਫਤ ਹੁਸੈਨ ਸਾਹਿਬ ਨੇ ਕਈ ਸਾਲੋਂ ਸੇ ਇਹ ਕਾਮ ਕਰ ਰਹੇ ਹੈ
लेकिन आज मुझे बड़ी खुशी हुई है कि आज इन्होंने एक पुल का किरदार अदा किया है कि पूर्वजवार से सारे इलाके से बहुत अहम अहम लोगों को यहाँ बुलाया है और हमें मौका मिला है एक दूसरे को देखने का, बात करने का, बैठने का। मैं इनका बहुत शुक्रगुजार हूँ। जहाँ तक पठवार डॉट कॉम का तलक है, पठवार डॉट कॉम एक वेबसाइट है, लेकिन इस साइट ने बड़ा काम किया है। आज जहाँ लोगों को बहुत सी सहूलतें मैसर हैं, हर बंदे के पास आज मोबाइल फ़ोन है, उसके पास ये सहूलत आ गई है तकरीबन। मैं समझता हूँ कि आपकी इलाके की सारी खबरों का निचोड़ व्हाट्सएप पर जा सारी सर, असल में हम चूँकि ऐसी जगह बैठते हैं कि जहाँ हम पटवारी में बोल नहीं सकते। मैं ताई मार से साथ इनसे बात करता हूँ। बहरहाल एक गल आखसा कि दरिया कूजे बंद करना, मिसाल के तौर पर इकराम कुरैशी साहब जितनिया खबर लिखने, वह बंदा सवेरा उठी अगर हारी व वैबसाइट पढ़े तो वह सारिया खबर इन्होंने निचोड़ इन्होंने मौजूद होना, जितनी भी नवाए वक्त खबर मिसाल के तौर पर। इस तरह बाकी साढ़े दोस्त है जिन्होंने मुख्तलिफ इलाके तलक आ, वो बड़े अच्छे तरीके बड़े खूबसूरत तरीके खबर जो लिखने और नशर करने। और मैं बिलखसूस चौधरी उल्फत साहब ने बड़ा शुक्रगुजार हाँ कि जी एक गल आज पता लगा कि पैसे नहीं किन्ने। मैं ये समझना सा कि बहुत सारे पैसे किन्ने और बड़े दूर दराज इलाके तक जाने। अल्लाह ने बड़ा एहसान करा मैं इन्हों पर कि मैं इन्हें कि उन्होंने जगह तकना जिते आम बंदा नहीं जाना, और बाद अमीर ने लोग चले जाने लेकिन गुरबार ने कर नहीं जाने, लेकिन इन्हों के नज़दीक इस तरह है कि जिते कोई इन्हें बुलाए इतला करे कोशिश करने उस खबर की कवर करने की। जिते तक इकराम कुरैशी साहब आख्या कि असा लोग जनाजियों की और शादियों की इस तरह के प्रोग्रामों की असं बड़ी तरजीह देने, लेकिन जो सियासी या जो हक बजाना जो गल हो छुपाने ये दिल गुरदे काम आ, हर बंदा नहीं करी सकता, सारे बंदे इकराम कुरैशी नहीं बनी सकते। ये मुश्किल काम आ, आसान काम नहीं। साफत जी जी गल ना ही कि 17 साल इस उर्दू ना सही करी सके। असल में असल जिस तरह आ कि सारे लोग बाकायदा इसने कोर्स करी देने आए, लोग चूंकि जरूरत सी लोगों ने हर इलाके चो जो बंदा कोई लिखना चाहना काफ़ी वाकई इसने कोई शक वाली गल नहीं, असं भी बाद अवकात गलतियां करने हैं, लेकिन ये इन्होंने मेहरबानी है इकराम कुरैशी साहब ने कि ये साढ़े वास्ते असं बर्दाश्त करने। मैं अज 17वीं जी साड़ी सरगिराई पठवार डॉट कॉम ने, मैं सब तो पहले जनाब राजा नसीर साहब ना और चौधरी उल्फत साहब ना, जनाब जहांगीर अफसल हाशमी साहब जिन्हें इस तरह बुनियाद इन्हें बड़ा कम किया, मैं इन्होंने शुक्रगुजार हाँ। और अल्लाह ने बड़ा एहसान और करम है कि इन्हें बहुत अच्छे अंदाज न पूरे इलाके की ए, मैं समझना कि दुख और ये दुखों ने मुदावे भी है, दुख बढ़ रहे भी है, खुशियाँ भी बढ़ रहे हैं, दुख भी उन्हें की कम कर रहे हैं। ये अल्लाह ने बड़ा एहसान और करम है, मैं शुक्रगुजार हाँ। मैं इससे पर गल्ला पर इत्तफाक करना नौजवान साफी कबीर जंजुआ साहब कोटा, मलक अंजम साहब, नमराज शेख साहब, चौधरी तालब साहब, और मैं रिक्वेस्ट कर सा चौधरी औरंगजेब साहब जब्बर आने की मदर ट्रेडिंग आने की कि वो अचन तो फटवा डॉट कॉम ने हवाले ना कोई असा की गल चौधरी आदल साहब। बिस्मिल्लाहिर्रहमानिर्रहीम। मेरे दोस्तों बुजुर्गों सब तो पहले तो मैं अपने सारे दोस्तों की बुजुर्गों की सलाम पेश करना जी। उस तो बाद चौधरी उल्फत साहब ने मेरी वाकफियत तकरीबन कोई शायद 10-12 साल तो है, तो चौधरी साहब की मैं बहुत अच्छा इंसान पाया, आनेस्ट ईमानदार और अच्छे, मतलब मेरे को तो कोई ऐसे अल्फाज बोलने के मैं नहीं तारीफ किस तरह। उस तो बाद राजा नसीर साहब जो तुमने मैन उन्होंने भी शुक्रिया अदा करना कि जिस जमाने तू 17 साल तो
ਕਿਸੇ ਬੰਦੇ ਕੀ ਇਹ ਵੈਬਸਾਈਟ ਨਾ ਪਤਾ ਹੀ ਨਹੀਂ ਸੀ, ਖਾਸ ਕਰ ਸਾਰੇ ਇਸ ਪਟਵਾਰ ਇਲਾਕੇ 'ਚ, ਔਰ ਉਹਨਾਂ ਇੱਕ ਇੱਕ ਘਰ ਵਿੱਚ ਇਸ ਇਲਾਕੇ ਦੀ ਖਬਰ ਮਿਲ ਰਹੀ। ਔਰ ਮੈਂ ਬਹੁਤ ਬਹੁਤ ਮੁਬਾਰਕਬਾਦ ਅੱਗੇ ਪੇਸ਼ ਕਰਨਾ ਔਰ ਦੁਆ ਕਰਨਾ ਕਿ ਅੱਲਾਹ ਤਾਲਾ ਤੁਸੀਂ ਬਹੁਤ ਤਰੱਕੀ ਦੇ ਔਰ ਅੱਛੇ ਲੋਕਾਂ ਦੀ ਹੋਰ ਖਿਦਮਤ ਕਰੋ। ਬਹੁਤ ਸ਼ੁਕਰੀਆ। ਜਨਾਬ ਚੌਧਰੀ ਯੂਨਸ ਮਹਿਨਾ ਸਾਹਿਬ ਜਿਹਨੂੰ ਤਿਲਕ ਮਨਿਆਂਦੇ ਨਾਲ ਅੱਛੀ ਗੈਸ ਅਸਾਂ ਕੀ ਮੇਰੀ ਤਰਫੋਂ ਜਿਹੜਾ ਸਾਰੀ .com ਦੀ ਪੂਰੀ ਟੀਮ ਦੀ ਮੇਰੀ ਤਰਫੋਂ ਜਿਹੜਾ ਮੁਬਾਰਕਬਾਦ। ਔਰ ਸਪੈਸ਼ਲੀ ਅਸਾਂ ਇਹ ਜਿਹੜੀ ਸਾਲਗਿਰਾ ਬਣਾਉਣੀ ਸੀ 24 ਤਾਰੀਖ ਕੰਟਰੀ ਸਿਟੀ 'ਚ, ਅਸਾਂ ਉਹਦਾ ਸੈਂਟਰ ਰਾਜੇ ਨਸੀਰ ਸਾਹਿਬ ਨੇ ਆਖਿਆ ਕਿ ਤੁਸੀਂ ਵਾਪਸ ਆ ਜਾ। ਮੈਨੂੰ ਬੜੀ ਖੁਸ਼ੀ ਹੋਈ ਇੱਥੇ ਅੱਜ ਤਾਂ ਕਿ ਚੌਧਰੀ ਉਲਫਤ ਸਾਹਿਬ ਅਸਾਂ ਦੀ ਮੁਲਾਕਾਤ ਕਰਾਈ ਛੋੜੀ, ਔਰ ਮੈਂ ਉਹਨਾਂ ਦੀ ਸਪੈਸ਼ਲੀ ਸ਼ੁਕਰੀਆ ਅਦਾ ਕਰਨਾ। ਜਿੱਥੇ ਤੱਕ .com ਪਟਵਾਰ .com ਨਾਲ ਤਲਕ ਆ, ਮੈਂ ਪਹਿਲੀ ਵਾਰੀ ਸੋਸ਼ਲ ਲਿਖਾਈ ਕੈਂਪ ਸ਼ੁਰੂ ਕੀਤਾ ਮੇਰੇ ਦੇ 'ਚ, ਔਰ ਇਹਨਾਂ ਨੇ ਮਾੜਾ ਕੋਪਰੇਸ਼ਨ ਨਾਲ ਮੈਂ ਪਹਿਲੀ ਵਾਰੀ ਮੇਰੇ ਖਿਆਲ 3 ਗੁਣਾ ਪੇਮੈਂਟ ਕਰੀ। ਫਿਰ ਚੌਧਰੀ ਉਲਫਤ ਸਾਹਿਬ ਨਾਲ ਮੈਂ ਮੀਟਿੰਗ ਕੀਤੀ ਸੈਪਰੇਟ 2-3 ਮਿੰਟ ਦਾ, ਇਹਨਾਂ ਕਾਫੀ ਕੋਪਰੇਟ ਕੀਤੀ। ਉਸਨੇ ਬਾਅਦ ਯਾਨੀ ਕਿ ਉੱਥੋਂ ਅਸਾਂ ਬਿਲਕੁਲ ਆਫ ਵੇ ਆ ਗਏ, ਔਰ ਪਟਵਾਰ .com ਤਕਰੀਬਨ ਜਿਹੜਾ ਨਾ ਸਾਰੇ ਜਣੇ ਅੱਗੇ ਜ਼ਿਕਰ ਕੀਤਾ ਕਿ ਦੁਨੀਆ ਨੇ ਆਹ ਕੋਨੇ 'ਚ ਆ ਸੁਬਹਾ ਉੱਠੀ ਤਾਂ ਅੱਜ ਤੱਕ ਨੇ ਆਹ ਖਬਰ ਹੀ। ਮੈਂ ਪਟਵਾਰ .com ਕੀ ਸਪੈਸ਼ਲੀ ਰਿਕੁਐਸਟ ਕਰ ਸਕਾਂ ਕਿ ਇਹ ਅਗਲੇ 4 ਸਾਲਾਂ 'ਚ ਕਦੇ ਅਸਾਂ ਸਹੀ ਮਿਹਨਤ ਕਰੀਆ ਇਸ ਕਿ ਪਟਵਾਰ .com TV ਬਣਾਈ ਗਈ ਹੈ, ਜਿਸ ਨੇ 'ਚ ਮਾੜੇ ਕਹਿੰਦੇ ਇਨਕਮ ਵੀ ਹੈ, ਸੋਸ਼ਲ ਵੀ ਹੈ ਔਰ ਇੰਪਲੋਇਮੈਂਟ ਵੀ ਹੈ। ਇਸ ਲਈ ਤੁਸੀਂ ਜ਼ਿਆਦਾ ਜ਼ਰੂਰਤ ਨਹੀਂ ਸਿਰਫ ਕੋਈ ਕਰੀਮ 10 ਜਾਂ 15 ਬੰਦੇ ਚਾਹੀਦੇ ਜਿਹੜੀ ਟੀਮ ਵੀ, ਔਰ ਇਸਨੇ ਤੁਸੀਂ ਦੇਖੋ ਕਿ ਇੰਪਲੋਇਮੈਂਟ ਵੀ ਤੁਸੀਂ ਯੂਰਪ ਤੋਂ ਲਾਈ ਜਿੱਥੇ ਮਰਜ਼ੀ ਕਰੀ ਸਕਦੇ। ਸਿਰਫ ਅਸੀਂ ਐਫਰਟ ਚਾਹੀਦਾ। ਮੈਂ ਕਈ ਵਾਰੀ ਆਖਦਾ ਉਹਨਾਂ ਕਿ ਮਨਿਆਦਾ ਯੂਨੀਅਨ ਕੌਂਸਲ ਦਾ ਬਹੁਤ ਵਾਰੀ ਜ਼ਿਕਰ ਆਇਆ, ਔਰ ਮੈਂ ਉੱਥੇ ਜਿਹੜਾ ਜਾਣਾ ਸਾਡੇ ਦੋਸਤ ਇਹਨਾਂ ਦੇ ਦੋਸਤ ਹੈ, ਮੈਂ ਮਜ਼ੀਦ ਨਾ ਆਖਣਾ ਮੈਂ ਉਹਨਾਂ ਕਿ ਮਰੀ ਨਾ ਰੂੰ ਖਿਲਾ ਖਤਰਾ, ਔਰ ਮਰੀ ਦੀ ਪੋਜੀਸ਼ਨ ਤੱਕ ਸਾਡੀ ਪੋਜੀਸ਼ਨ ਤੱਕ ਮੈਂ ਇਸ ਤੋਂ ਜ਼ਿਆਦਾ ਨਾ ਕਰਦਾ ਕਿ ਉਹ ਖਬਰ ਦੂਰ ਚਲੀ ਜਾ ਸੀ। ਪਰ ਮੈਂ ਸਾਰਿਆਂ ਦੋਸਤਾਂ ਨਾਲ ਮੈਂ ਚਾਹਾਂ ਕਿ ਜਿਤਨਾ ਹਾਈਲਾਈਟ ਕਰ ਗਿਆ, ਕਿਉਂਕਿ ਇਸਨੇ 'ਚ ਐਜੂਕੇਸ਼ਨ ਚਾਹੀਦੀ। ਮੈਂ ਕਹਿ ਰਿਹਾ ਰਾਜਾ ਜ਼ਰੀਫ ਸਾਹਿਬ, ਅਸਾਂ ਪਹਿਲੀ ਜਿਹੜੀ ਸਾਲਗਿਰਾ ਬਣਾਈ ਨੇ ਇਹਨਾਂ ਬਰਮਿੰਗਮ ਬਣਾਈ, ਉੱਥੇ ਜਗ੍ਹਾ ਥੋੜ੍ਹੀ ਸੀ। ਫਿਰ ਰਾਜਾ ਸਾਹਿਬ ਐਡਵਾਈਸ ਕੀਤੀ, ਸਾਡੇ ਕੋਲ ਬਹੁਤ ਬੜਾ ਇੱਕ ਸੈਂਟਰ ਆ ਕੰਟਰੀ 'ਚ ਜਿੱਥੇ ਸਾਰਾ ਸੋਸ਼ਲ ਵਰਕ ਸਾਰਾ ਕੁਝ ਉੱਥੇ ਆਉਣਾ। ਫਿਰ ਅਸਾਂ ਪਿਛਲੇ ਸਾਲ ਤੋਂ ਤਕਰੀਬਨ ਸਾਰੀ ਅਕੋਮੋਡੇਸ਼ਨ ਰਾਜੇ ਨਸੀਰ ਹੋਣੇ ਦਿੱਤੀ, ਔਰ ਪੂਰੀ ਕੋਪਰੇਟ ਸਾਰਾ ਜਿਹੜਾ ਸਾਲਗਿਰਾ ਉੱਥੇ। ਔਰ ਮੈਂ ਸਾਰਿਆਂ ਦੋਸਤਾਂ ਦਾ ਸ਼ੁਕਰੀਆ। ਮੈਂ ਚਾਹੁੰਦਾ ਕਿ ਜ਼ਿਆਦਾ ਜ਼ਿਆਦਾ ਮੈਂ ਖਿਆਲ ਰਾਜਾ ਜ਼ਰੀਫ ਸਾਹਿਬ ਵੀ ਰਹਿਣੇ, ਔਰ ਮਾੜੇ ਖਿਆਲ ਹੈ ਜਸਾਂ ਕਿ ਜ਼ਿਆਦਾ ਸੋਸ਼ਲ ਚਾਹੀਦਾ। ਜਿੱਦਾਂ ਤੱਕ ਸਿਆਸੀ ਆ ਸਿਆਸੀ ਤੋਂ ਤਾਂ ਕੋਈ ਜੀ ਮੈਂ ਉਸਦੀ ਹੁਣ ਜ਼ਿਆਦਾ ਨਾ ਆਖਣਾ ਕਿਉਂਕਿ ਪਹੁੰਚਿਆ ਸਰ ਹਕੀਕਤ ਹੀ। ਜਿੱਦਾਂ ਤੱਕ ਬੱਚਾ ਰੋਇਆ ਨਾ ਮਾਂ ਦੁੱਧ ਨਹੀਂ ਲੈ। ਬਹੁਤ ਮਿਹਰਬਾਨੀ ਜੀ।